ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਵਲੋਗ ਬਹੁਤ ਹੀ ਖਾਸ ਹੈ ਅਤੇ ਅੱਜ ਸਾਡਾ ਵਲੋਗ ਨੰਬਰ ਹੈਗਾ 4 ਅਤੇ ਵਲੋਗ ਖਾਸ ਇਸ ਕਰਕੇ ਹੈਗਾ ਕਿਉਂਕਿ ਅੱਜ ਹੈਗਾ ਸਨਮਦੀਪ ਸਿੰਘ ਬਿਰਦੀ ਦਾ ਬਰਥਡੇ। ਅਤੇ ਸਨਮਦੀਪ ਸਿੰਘ ਬਿਰਦੀ ਭਾਅ ਜੀ ਆਪਣੇ ਮਿਸਟਰ ਮਿਸਿਸ ਬਿਰਦੀ ਹੋਣਾਂ ਦੇ ਵੱਡੇ ਬੇਟੇ ਨੇ ਅਤੇ ਇਸ ਟਾਈਮ ਕਨੇਡਾ ਮੌਜਾਂ ਮਾਣਦੇ ਪਏ ਨੇ, ਮਿਹਨਤ ਕਰਦੇ ਪਏ ਨੇ, ਸੁਪਨੇ ਆਪਣੇ ਪੂਰੇ ਕਰਨ ਗਏ ਨੇ ਕਨੇਡਾ। ਅਤੇ ਬਾਬਾ ਮਿਹਰ ਕਰੇ ਉਹ ਕਨੇਡਾ ਵਧੀਆ ਵਧੀਆ ਰਹਿਣ, ਸਾਰਾ ਕੁਛ ਉਹਨਾਂ ਦਾ ਵਧੀਆ ਵਧੀਆ ਹੋਵੇ। ਅਤੇ ਬਿਰਦੀ ਭਾਈ ਨੇ ਇਸ ਜਨਮਦਿਨ ਦੀ ਖੁਸ਼ੀ 'ਤੇ ਸਾਨੂੰ ਛੋਟੀ ਜਿਹੀ ਪਾਰਟੀ ਦੇਣ ਵਾਸਤੇ ਇਨਵਾਈਟ ਕੀਤਾ ਹੈ ਅਤੇ ਮੈਂ ਤਾਂ ਰੈਡੀ ਹਾਂ। ਆਹ ਮੈਡਮ ਪਹਿਲਾਂ ਹੀ ਨਹੀਂ ਹੋਈ ਤਿਆਰ, ਹਾਂ ਹੋ ਗਈਆਂ ਤਿਆਰ? ਕੈਮਰਾ ਕਿੱਥੇ ਆ? ਹਾਂ ਹੋਰ ਫਿਰ ਉਸ ਤੋਂ ਬਾਅਦ ਅੱਛਾ ਸ਼ਗਨ ਨਾ ਸਨਮਦੀਪ ਬਿਰਦੀ ਨੂੰ ਪੈਣੇ, ਤੈਨੂੰ ਨੀ ਪੈਣੇ ਹੈਗੇ ਜਿਹੜਾ। ਮੰਮੀ ਤੁਸੀਂ ਤਿਆਰ ਨੀ ਹੋਏ ਪਾਰਟੀ ਤੇ ਜਾਣਾ ਨੀ? ਕੋਈ ਨਾ ਤੁਸੀਂ ਤਿਆਰ ਹੋਏ ਹੋਏ ਤੁਸੀਂ ਜਾ ਆਓ, ਤੁਸੀਂ ਜਾ ਆਏ ਮੈਂ ਜਾ ਆਈ ਤਾਂ ਇੱਕੋ ਹੀ ਗੱਲ ਹੈ, ਮੈਂ ਤੇ ਸ਼ਿਵੂ ਘਰ ਰਹਿ ਲੈਣੇ ਆ। ਸ਼ਿਵੂ ਨੇ ਵੀ ਨੀ ਜਾਣਾ? ਨਾ ਸ਼ਿਵੂ ਜਾਣਾ ਨੀ ਪਾਰਟੀ ਤੇ ਬਹੁ, ਹੈ ਨਾਰਾਜ਼ ਹੋਇਆ ਪਿਆ ਕਹਿੰਦਾ ਮੈਨੂੰ ਲੈ ਕੇ ਨੀ ਚੱਲੇ, ਤੂੰ ਤੇ ਖੱਪ ਬਹੁ ਪਾਣੀ ਤਾਂ ਨੀ ਮੈਂ ਤੈਨੂੰ ਲੈ ਕੇ ਚੱਲਾ, ਹੈ ਜੀਬੂ। ਮੰਮੀ ਨਾਰਾਜ਼ ਹੋ ਗਿਆ ਜੀ। ਹੁਣ ਤੂੰ ਨਿਕਲਣਾ ਰਸੋਈ ਚੋਂ, ਕਦੋਂ ਜਾਣਾ? ਹੋ ਗਈ ਤਿਆਰ? ਚੱਲ ਠੀਕ ਹੈ ਮੰਮੀ, ਬਾਏ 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 ਬਾਏ। ਤੂੰ ਇੱਥੇ ਰਹਿਣਾ, ਤੂੰ ਬਾਏ ਕਰ। ਮੰਮੀ ਬਾਏ। ਚੱਲ ਅੱਜ ਬਰਥਡੇ ਕਹਿ ਦੇਣਾ ਮੇਰਾ ਸਨਾ ਉਹਦਾ ਨਾਮ ਹੈਗਾ ਸਨਮਦੀਪ ਬਿਰਦੀ। ਮੈਂ ਪਿੱਛੇ ਬਹਿਣਾ ਪਰ ਜਾਣਾ ਬਿਰਦੀ ਭਾਈ ਦੇ ਘਰੇ, ਕਿਤੇ ਹੋਰ ਨਾ ਲੈ ਜੀ ਮੈਨੂੰ। ਚੱਲ ਫਿਰ ਠੀਕ ਆ ਬਿਰਦੀ ਭਾਈ, ਜੇ ਮੈਂ ਲੇਟ ਸ਼ੇਟ ਹੋ ਗਿਆ ਨਾ ਤਾਂ ਉਹਦੀ ਜ਼ਿੰਮੇਵਾਰ ਇਹ ਆ, ਕਿਉਂਕਿ ਸਕੂਟਰੀ ਇਹ ਚਲਾਉਣ ਲੱਗੀ ਆ, ਮੈਂ ਪਿੱਛੇ ਆਊਂਗਾ ਰਾਮ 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 ਕਰਦਾ ਭਾਈ, ਰਿਸਕ ਲੈਣ ਲੱਗਾ ਵਾ। ਚਲੋ ਹੁਣ ਸਕੂਟਰੀ ਇਹ ਚਲਾਏਗੀ, ਮੈਂ ਪਿੱਛੇ ਬਹਿਣਾ। ਚੱਲ ਠੀਕ ਆ ਮੰਮੀ ਬਾਏ। ਪਹੁੰਚ ਗਏ ਜੀ ਅਸੀਂ, ਭਾਬੀ ਹੈਪੀ ਬਰਥਡੇ ਕਿਹਦਾ? ਮੁੰਡੇ ਮੇਰੇ ਦਾ। ਭਾਜੀ ਕਿੱਥੇ? ਭਾਜੀ ਭਾਈ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਰੋੜਾ ਜੀ? ਮਣੀ ਭਾਜੀ ਅਸੀਂ ਪਹੁੰਚ ਗਏ, ਲੇਟ ਤਾਂ ਨਹੀਂ ਹੋ ਗਏ? ਨਹੀਂ ਬਹੁਤ ਲੇਟ ਹੋ ਗਿਆ ਭਾਈ, ਜਨਮ ਦਿਨ 20-25 ਮਿੰਟ ਲੇਟ ਹੋ ਗਿਆ ਤੁਹਾਨੂੰ ਜਨਮ ਦਿਨ ਦੀ ਮੁਬਾਰਕਾਂ। ਪਹਿਲਾਂ ਨੁਕਸਾਨ ਹੋ ਜਾਣੇ ਭਾਜੀ, ਇਹ ਬਹੁਤ ਘੈਂਟ ਐਕਟਰ ਵੀ ਨੇ ਤੇ ਐਂਕਰ ਵੀ ਨੇ। ਸੋ ਭਾਜੀ ਇਹਨੂੰ ਤੁਸੀਂ ਜਾਣਦੇ ਹੀ ਹੋ, ਭਾਜੀ ਜਾਣਦੇ ਜਾਣਦੇ ਹੀ ਹੈ
काफी लंबा करंट करूंट लग गया बंदा है तक मची गया एक होर बड़ा सोहना गाना कहता गा के सुना सौन के महीने बिच पैंदी बरसात आके साडे नाल सोहनी हुन हालू साडे मठियां मठरी मठरी बर्फी खा लो बर्फी भी पता बड़ी वड्डी दुकान है जिथे रहिंदी है क्योंकि उन्होंने नवी खोली चरने दी Yeah.
चलो राणा जी बाइक ले आ जाओ आ जाओ रंगा दे रंगीन तो बिना रंग कह दे यार दस हद की रंगी मीन रंग आ जाओ हैप्पी बर्थडे शुगर तो नहीं है क्योंकि उम्र के हिसाब से बीबी बैठी है ते मेरे ख्याल इस उम्र च बैठने बहुत मुश्किल है बीबी का फिर तुरी फिर कहीं बीबी हां मैं ही कह रहा सी कला है ही सुनना सी चलो बहुत वधिया ते हां भी लैंदा देखो है करके ना आ कंफ्यूज करता बेबे नू कल मेनू भी किसी ने एक ने कंफ्यूज करता सी कहिंदा मोए चार्ज नहीं हुंदा मैं कह नहीं यार कोई बैटरी दी प्रॉब्लम लगदा कहिंदा एदा कर हाथी दी पूंछ तो ना जिन्ने बाल सारे तोड़ के मोए ते जदों 1 2 3 4 जदों 10 तक गणोगे ना तां मोए चार्ज हो जू मैं कह यार वो तो गल ठीक है पर यार हाथी दे सारे बाल ना तोड़ा किदा कहिंदा मैं आही तां पंगा मैं कह ये पंगा नहीं लै सकदा मैं चार्ज नहीं नवा लै आऊंगा क्योंकि वहम जिहड़ा अलझा देंदा बंदे नूं वहमी नहीं होना चाहिए राणा जी गाना शुरू करो यार गाने दा तां बड़ा चक्कर चक्कर पा लिया तुसीं चलो फिर भी मैं कोई ना कोई सप कढ दिंदा बीन बजाओ फटाफट गाना केड़ा गई है गाने ही भी आ रहे हैं हेलो जी पानी बार बनने दी अगली बीज सुना ला दो राजी भाजी बैठो दो दो मिनट जी मैं गाल मजा तक चलो यार गाना गाई देने हैं थोड़ा रीजनल है ना अभी ना मेरा दिल जा कर रहा है देख के मन जा पर रहा है मेरा भी इनके बंदे बैठे गाने बनो चलो एक एक काम तरह सुनाना प्रभु के वाले गाने ना खुशी वाला गाना ना प्यार मोहब्बत इश्क वाला गाना चलो हो न होए प्यार तेरे दा असर है हम जो मैनू नींद रात नू आवे ना वेरी गुड कुछ नहीं फिर आप कैंसल करके फिर आप गल सुन लिया ओहो बेबे की गल कर छड़ी तू तो गाना खराब कर छड़ी आई इधर इधर बीजी इधर आ मैं